पंजाब दियां सरकारी नौकरियां दे विच गैर पंजाबी क्यों भर्ती किए जा रहे ने जां किवें ओह भर्ती हो रहे ने, ओह जिहड़ी चोर चलाकी फड़ी गई आ कि आखिर जो पेपर ही इदां दी सैटिंग की जाती सी जिहदे च फिर पंजाबी घट ते गैर पंजाबी ज़्यादा भर्ती हो रहे सन। वजह यह आ कि जद महाराष्ट्र सरकार वालों पिछे जे सब इंस्पैक्टर की भर्ती की गई महाराष्ट्र पुलिस दे विच ते उत्थे जिहड़े परख दे तौर ते मराठी भाषा नूं लै के जां जिहड़ा हिस्सा ही वह 30% पाया गया। यूपी दे विच सब इंस्पैक्टर भर्ती किए गए तो उत्थे 25% सिलेबस रख्या गया। राजस्थान दे विच सब इंस्पैक्टर भर्ती किए गए तो परख वाला जिहड़ा हिस्सा राजस्थान नूं लै के सी वह 50%। तो जब पंजाब विच सब इंस्पैक्टर जां होर भर्ती की गई तो पंजाबी का हिस्सा महज 10% सी। पंजाब जिहड़ा खेड खेडी जा रही सी उहदा पर्दा फाश हो गया। इस मसले दे विच हुण विवाद उठने लाजमी आ कि क्यों नहीं जे पंजाब दा पेपर आ ते पंजाब नूं ध्यान विच रखदे हुए पेपर तैयार किया जाना चाहीदा। जे मराठी मराठा सरकार महाराष्ट्र सरकार वह अपना बच्चों का ध्यान रख रही है, यूपी अपने बच्चों का ध्यान रख रही है, हरियाणा अपने बच्चों का ध्यान रख रही है, राजस्थान अपने बच्चों का ध्यान रख रही है, तो फिर ठेका पंजाब ने थोड़ा चुकया। लेकिन पंजाब दी जिहड़ी सरकार कोई भी पार्टी की सरकार होए बेसिकली ये खुद ही पंजाब विरोधी ने, पंजाब की जवानी विरोधी ने। हुण सवाल उठा कि जिहड़े भर्ती जिहड़ी प्रक्रियावां हुंदियां ने उहदी च पंजाबी दी जिहड़ी मंग आ उहनूं नज़रअंदाज क्यों किया जा रहा। इस मसले दे विच भाषा समानता ते अधिकार अंदोलन का एक वफद पंजाब दियां नौकरियां दियां प्रीख्यावां विच पंजाबी दी दशा बारे उन्होंने मुलाकात की आ पंजाब राज अधीन सेवावां बोर्ड के अधिकारियों मिल के कि इहदे च नौकरियां लई जिहड़ियां लईयां जांदियां जिहड़ियां प्रीख्यावां ने उहदे विच पंजाबी भाषा का हिस्सा होरना राज्यां दे मुकाबले बहुत घट है, जिस करके होरना राज्यां दे मुकाबले वध कीता जावे। इस मसले दे विच भाषा समानता ते अधिकार अंदोलन दा जिहड़ा अगवाई आ उह अगवाई कीती आ भाषा विज्ञानी डॉक्टर जोगा सिंह होणा नाल। डॉक्टर जोगा सिंह होणा दा एक वफद मिलिया ते असीं डॉक्टर जोगा सिंह होणा दे नाल गलबात कीती कि आखिर जिहड़ा वफद मिलिया वा उहनां की अपना दर्द रख्या पंजाब दे आधार ते पंजाब दे नौजवानां दी दलीलां नाल अपीलां नाल ते मां बोली नूं ध्यान विच रखदे हुए वह वार्तालाप अज तुहाडे नाल सांझी कर रहे हैं। डॉक्टर साहब एक बड़ा मुद्दा लगातार पंजाब च भखदा रहा है कि जदों पंजाब दे विच भर्तियां हुंदियां ने ते पंजाबी भाषा नूं लै के दूजे सूबियां दा सिलेबस आ जांदा हैगा जां जनरल सिलेबस आ जांदा ते पंजाब दे बच्चों का नुकसान हो जाता है। तो तुहाडा एक वफद मिलिया ते तुसीं की स्टडी कीता कि किहड़े स्टेट दे विच कित्थों दी प्रायोरिटी रखी जांदी है ते जो साडे पेपर हुंदे ने कोई भी जॉब वास्ते तो साढ़े चो प्रियोरिटी नहीं रही है कि जो बाकी स्टेट प्रियोरिटी देंगे अपने सूबे की नॉलेज नू लेके जी। जिवें असी मेहरबानी अपने जिवें असी लिखा प्रेस बयान च भी कि जिवें राजस्थान जिहड़ा हिस्सा है नंबरां दा जिहदे जिहदे दर्जाबंदी तय होंदी है जिन्होंने मैरिट वाला हिस्सा है जी दूजी गल होर है कि पंजाब सरकार ने चलो जिहड़ियां अपनियां ईडी अपनियां नौकरियां ने सीडी ने बोर्ड वालियां ओहदे च योग्यता मुखी प्रीख्या रख ली है जिहड़ी क्वालीफाइंग है भी 50 नंबर दी ते ओहदे च 50% नंबर लैने जरूरी ने जी। ओह चंगी गल है, शलाघा वाला काम है, पहली बारी होया है। पर हुण सवाल है वे कि जिहड़ी आम बनदी है दर्जाबंदी हुंदी है जां ओहदे विच बच्चे 90% तों उत्ते नंबर लै जांदे ने जिन्हां दी चोण हुंदी है जी। इहदा मतलब है कि तुसीं विशे दे विचों ते तुहानूं 90% लैण दी लोड है पर तुसीं पंजाबी विचों मतलब 50% नंबर लै के भी नौकरी हासिल कर सकते हो जी। और ये भी सिर्फ जड़ियां अपना ईडी ससा नौकरियां ली ने, सीडी बोर्ड नौकरियां ली ने, जड़ियां हड़िया उड़ा एडा ने यानी कि ये भी नौकरियां ने उन्हां दे विच ये नहीं है, उन्हां दे है ही नहीं है पंजाबी हाली योग्यता मुखी जड़ी क्वालीफाइंग जड़ी सरकार ने कीती जी। तो वेखण वाली गल ए वे कि जेड़ा काम होना है
ਉਹ ਪੰਜਾਬੀ ਭਾਸ਼ਾ ਚ ਹੋਣਾ ਜੀ, ਉਹ ਲਿਖਤ ਪੜ੍ਹਨ ਦੇ ਕੰਮ ਹੁੰਦੇ ਨੇ, ਔਰ ਜਿਹੜਾ ਵੀ ਬੰਦਾ ਚੁਣਿਆ ਜਾਣਾ ਹੈ ਪੰਜਾਬੀ ਭਾਸ਼ਾ ਦੇ ਵਿੱਚ ਉਹਦੀ ਮੁਹਾਰਤ ਜਿਹੜੀ ਹੈ ਉਹ ਬਹੁਤ ਜ਼ਰੂਰੀ ਹੈ, ਚੰਗੀ ਮੁਹਾਰਤ ਹੈ ਜੀ ਉਹਨੇ ਤਾਂ ਬਲਕਿ ਹੋਣਾ ਤੇ ਇਹ ਚਾਹੀਦਾ ਹੈ ਕਿ ਉਹਦੀ ਭਾਸ਼ਾ ਦੀ ਜਿਹੜੀ ਮੁਹਾਰਤ ਹੈ ਉਹਦੀ ਪਰਖ ਦੂਜਿਆਂ ਨਾਲੋਂ ਵੀ ਕਰਨੀ ਹੋਵੇ, ਦੂਜੀਆਂ ਚੀਜ਼ਾਂ ਨਾਲੋਂ। ਹੁਣ ਮੰਨ ਲਓ ਕੋਈ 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 ਵੀਰ ਕਲਰਕ ਵੀਰ ਭੈਣ ਕਲਰਕ ਲੱਗਣਾ ਤਾਂ ਉਹਨੂੰ ਜਿਹੜੀਆਂ ਹੋਰ ਚੀਜ਼ਾਂ ਨਾਲੋਂ ਜ਼ਿਆਦਾ ਜਿਹੜਾ ਕੰਮ ਲਿਖਤ ਪੜ੍ਹਦਾ ਜ਼ਿਆਦਾ ਕਰਨਾ ਪੈਣਾ, ਉਹਦੀ ਭਾਸ਼ਾ ਦੀ ਮੁਹਾਰਤ ਦੀ ਜਿਹੜੀ ਹੈ ਉਹ ਜਿਹੜੀ ਆਪਣੀ ਪਰਖ ਹੈ ਉਹ ਥੋੜੀ ਸੋ ਕਰੜੀ ਹੋਣੀ ਚਾਹੀਦੀ ਹੈ। ਤਾਂ ਇੱਥੇ ਦੂਜੀ ਗੱਲ ਇਹ ਵੇ ਕਿ ਜਿਹੜੇ ਸਾਡੀ ਅਸਲੀ ਗੱਲ ਜਿਹੜੀ ਮੂਲ ਗੱਲ ਇਹ ਵੇ ਕਿ ਆਪਾਂ ਭਾਸ਼ਾ ਨੂੰ ਮਹੱਤਤਾ ਕਿਵੇਂ ਦਿੰਦੇ ਹਾਂ ਜੀ। ਹਾਲੀ ਪੰਜਾਬ ਦੇ ਵਿੱਚ ਔਰ ਪੂਰੇ ਭਾਰਤ ਦੇ ਵਿੱਚ ਜਿਹੜਾ ਭਾਸ਼ਾ ਦਾ ਸਿੱਖਿਆ ਦੇ ਵਿੱਚ ਪ੍ਰਸ਼ਾਸਨ ਦੇ ਵਿੱਚ ਜਾਂ ਹੋਰ ਲੋਕਾਂ ਦੇ ਅੰਦਰ ਜਿਵੇਂ ਅੱਜ ਕੱਲ ਸ਼ਬਦ ਚੱਲਿਆ ਹੋਇਆ ਇਨਕਲੂਸਿਵ ਜਿਹੜਾ ਵਿਕਾਸ ਹੈ ਹਾਂਜੀ ਜੀ, ਜਿਹਦੇ ਵਿੱਚ ਭਾਗੀਦਾਰੀ ਸਾਰਿਆਂ ਦੀ ਹੋਵੇ, ਇਹਨਾਂ ਚੀਜ਼ਾਂ ਵਾਸਤੇ ਜਿਹੜੀ ਭਾਸ਼ਾ ਦੀ ਕਿੰਨੀ ਵੱਡੀ ਮਹੱਤਤਾ ਹੈ ਜਾਂ ਤੇ ਪਤਾ ਨੀ ਬਹੁਤਿਆਂ ਨੂੰ ਤੇ ਜਿਹਨਾਂ ਨੂੰ ਪਤਾ ਵੀ ਹੈ ਤਾਂ ਉਹਦਾ ਹੋਰ ਕਾਰਨ ਹੈ ਜਿਸ ਕਰਕੇ ਸਵਾਰਥੀ ਹਿੱਤ ਨੇ ਜਿਹੜੇ ਜਿਹੜੇ ਨੇ ਮਾਂ ਬੋਲੀਆਂ ਨੂੰ ਜਿਹੜੀ ਹੈ ਦੀ ਥਾਂ ਤੇ ਅੰਗਰੇਜ਼ੀ ਨੂੰ ਜ਼ਿਆਦਾ ਅਹਿਮੀਅਤ ਦਿੰਦੇ ਨੇ, ਉਹਨਾਂ ਦੇ ਆਪਣੇ ਸਵਾਰਥੀ ਹਿੱਤ ਉਹਦੇ ਨਾਲ ਪੂਰੇ ਹੁੰਦੇ ਨੇ ਤੇ ਦੂਜਾ ਫਿਰ ਲੱਗਦੇ ਚਾਰ ਜਿਹੜੇ ਅੰਗਰੇਜ਼ੀ ਨੇ ਤੇ ਹਿੰਦੀ ਨੂੰ ਦਿੰਦੇ ਨੇ। ਮੈਂ ਤੁਹਾਨੂੰ ਇੱਕ ਮੈਂ ਤੁਹਾਨੂੰ ਮਿਸਾਲ ਦਿੰਦਾ ਵਾਂ ਕਿ ਬਾਕੀ ਦੁਨੀਆਂ ਜਿਹੜੀ ਹੈ ਜਿਹੜੀ ਬਾਕੀ ਦੁਨੀਆਂ ਦਾ ਮਤਲਬ ਮੇਰਾ ਮਤਲਬ ਉਸ ਦੁਨੀਆਂ ਦੀ ਜਿਹੜੀ ਸਫਲ ਦੁਨੀਆਂ ਕਾਮਯਾਬ ਹੈ ਜੀ, ਉਹ ਕੀ ਕਰਦੀ ਹੈ ਸਾਰੇ ਜਗ ਤੇ ਜਿਹੜਾ ਆ ਭਾਸ਼ਾ ਤੇ ਗਣਿਤ ਦੋ ਵਿਸ਼ੇ ਨੇ ਇਹ ਪਹਿਲੀਆਂ ਚਾਰ ਪੰਜ ਜਮਾਤਾਂ ਚ ਮੁੱਖ ਵਿਸ਼ੇ ਹੁੰਦੇ ਨੇ ਜਿਹਨਾਂ ਅਸੀਂ ਮੇਜਰ ਸਬਜੈਕਟਾਂ ਨੇ ਜੀ, ਤੇ ਅੰਗਰੇਜ਼ੀ ਜਾਂਦੇ ਨੇ ਤਾਂ ਜਿਹੜੇ ਦੂਜੇ ਵਿਸ਼ੇ ਨੇ ਉਹ ਗੌਣ ਹੁੰਦੇ ਨੇ। ਆ ਸਾਡੇ ਗੁਆਂਢ ਚੀਨ ਇੰਨੀ ਤਰੱਕੀ ਕਰ ਗਿਆ, ਅਸੀਂ ਜਿਹੀ ਬਰਾਬਰ ਸਾਂ ਤੇ ਅੱਜ 7-6 ਗੁਣਾ ਉਹਦੀ ਅਰਥ ਜ਼ਿਆਦਾ ਹੁੰਦਾ ਤਾਂ ਉਹ ਉੱਥੇ ਮਤਲਬ ਜਿਹੜੀ ਪੰਜਵੀਂ ਕੁ ਜਮਾਤ ਤੱਕ ਜਿਹੜੇ ਚੌਥੀ ਪੰਜਵੀਂ ਤੱਕ ਜਿਹੜੇ ਮੁੱਖ ਵਿਸ਼ੇ ਨੇ ਉਹਨੇ ਭਾਸ਼ਾ ਤੇ ਗਣਿਤ ਮਤਲਬ ਹੈ ਕਿ ਉਹਨਾਂ ਵਿਸ਼ਿਆਂ ਦੀ ਹਫ਼ਤੇ ਦੇ ਵਿੱਚ ਜ਼ਿਆਦਾ ਜਵਾਬਾਂ ਲੱਗਦੀਆਂ ਨੇ, ਜ਼ਿਆਦਾ ਤਰਜੀਹ ਦਿੱਤੀ ਜਾਂਦੀ ਹੈ ਤੇ ਜਿਹੜੇ ਦੂਜੇ ਵਿਸ਼ੇ ਨੇ ਉਹ ਗੌਣ ਹੁੰਦੇ ਨੇ। ਇੱਥੋਂ ਤੱਕ ਜਿਹੜਾ ਵਿਗਿਆਨ ਹੈ ਜਿਹਨੂੰ ਆਪਾਂ ਸਮਝਦੇ ਹਾਂ ਬੜਾ ਮਹੱਤਵਪੂਰਨ ਹੈ ਵੀ ਉਹ 6ਵੀਂ ਤੋਂ ਮੁੱਖ ਵਿਸ਼ਾ ਬਣਦਾ ਹੈ ਚੀਨ ਦੇ ਵਿੱਚ, ਉਹ ਤੋਂ ਪਹਿਲਾਂ ਗੌਣ ਵਿਸ਼ਿਆਂ ਚ ਯਾਨੀ ਰਿਮਾਈਂਡਰ ਜਿਹੜੇ ਸਬਜੈਕਟ ਨੇ ਉਹਨਾਂ ਚ ਹੁੰਦਾ ਹੈ। ਤੋਂ ਭਾਸ਼ਾ ਦੇ ਪ੍ਰਤੀ ਜਿਹੜੀ ਸਾਡੀ ਸਮਝ ਹੈ ਔਰ ਵਿਹਾਰ ਹੈ ਇਹ ਬਹੁਤ ਨੁਕਸਦਾਰ ਹੈ, ਇਹਦੇ ਨਾਲ ਬਹੁਤ ਵੱਡੇ ਨੁਕਸਾਨ ਹੁੰਦੇ ਪਏ ਨੇ। ਸਭ ਤੋਂ ਵੱਡਾ ਨੁਕਸਾਨ ਜਿਹੜਾ ਪੜ੍ਹਾਈ ਦਾ ਹੈ, ਜੇ ਮੈਨੂੰ ਕੋਈ ਪੁੱਛੇ ਵੀ ਅੱਜ ਦੇ ਜ਼ਮਾਨੇ ਦੇ ਵਿੱਚ ਜਾਂ ਪਿਛਲੇ 2-400 ਸਾਲ ਚ ਕਿਹੜੀ ਦੁਨੀਆਂ ਦੇ ਵਿੱਚ ਕਿਹੜਾ ਦੇਸ਼ ਕਿਵੇਂ ਅੱਗੇ ਲੰਘ ਗਿਆ ਦੂਜਿਆਂ ਨਾਲ ਜਾਂ ਤਰੱਕੀ ਕੀਤੀ, ਤਾਂ ਮੇਰਾ ਇੱਕੋ ਜਵਾਬ ਹੋਏਗਾ ਕਿ ਉਸ ਦੇਸ਼ ਨੇ ਆਪਣੀ ਸਕੂਲ ਦੀ ਮੈਂ ਪਾਠਸ਼ਾਲਾ ਦੀ ਸਿੱਖਿਆ ਨਾ ਪਿਆ ਸਭ ਤੋਂ ਪਹਿਲਾਂ ਉਹ ਆਪਣੀ ਟਿਕਾਣੇ ਸਿਰ ਕਰ ਲਈ, ਵਧੀਆ ਕਰ ਲਈ, ਉਹਨੂੰ ਵਧੀਆ ਬਣਾ ਲਿਆ। ਤੇ ਤੁਸੀਂ ਸੁਝਾਅ ਵੀ ਦਿੱਤੇ ਹੈਗੇ ਜੀ, ਜਿਹੜੀ ਪੰਜਾਬ ਸਟੇਟ ਸਬਆਰਡੀਨੇਟ ਸਿਲੈਕਸ਼ਨ ਬੋਰਡ ਨੂੰ ਸੁਝਾਅ ਵੀ ਦਿੱਤੇ ਹੈਗੇ ਜੀ। ਹਾਂਜੀ ਬਿਲਕੁਲ, ਅਸੀਂ ਉਹਨਾਂ ਨੂੰ ਸੁਝਾਅ ਦਿੱਤੇ ਨੇ ਵੀ ਆਹ ਗੱਲਾਂ ਜਿਹੜੀਆਂ ਨੇ ਉਹ ਕਰਨ ਦੀ ਲੋੜ ਹੈ, ਉਹਦੇ ਵਿੱਚ ਜਿਹੜੇ ਮੰਗ ਅਸੀਂ ਦਿੱਤੀ ਹੈ। ਅਸੀਂ ਉਹਦੇ ਚ ਇਹੀ ਕਿਹਾ ਕਿ ਜਿਹੜਾ ਇੱਕ ਤੇ ਪੰਜਾਬੀ ਦੇ ਜਿਹੜੇ ਸਾਡੇ ਦਰਜਾਬੰਦੀ ਦੇ ਵਿੱਚ ਉਹਦੇ ਨੰਬਰ ਕੀਤੇ ਜਾਣ, ਜਿਵੇਂ ਪਿਛਲੇ ਜਿਹੜੇ ਕਲਰਕਾਂ ਦੇ ਇਮਤਿਹਾਨ ਆਪਣੇ ਆਬਕਾਰੀ ਵਿਭਾਗ ਦੇ ਹੋਏ ਰਿਵੈਨਿਊ ਡਿਪਾਰਟਮੈਂਟ ਦੇ, ਤਾਂ ਉਹਦੇ 13 ਨੰਬਰ ਜਿਹੜੇ ਨੇ ਉਹ ਜਿਹੜੇ 100 ਨੰਬਰਾਂ ਚ 13 ਪੰਜਾਬੀ ਦੇ ਸਵਾਲ ਸਨ ਦਰਜਾਬੰਦੀ ਵਾਲੇ ਮੈਰਿਟ ਵਾਲੇ ਵੀ, ਉਹ ਵੀ ਜਿਹੜਾ ਉਹ ਅਸੀਂ ਜਦੋਂ ਵੇਖਿਆ ਉਹ ਅੱਜ ਸਾਰਾ ਜਿਹੜਾ ਸਿਲੇਬਸ ਬਣਾਇਆ ਸੀ ਪੰਜਾਬ ਨਾਲ ਸੰਬੰਧਿਤ ਸਿਲੇਬਸ ਸਾਰਾ ਕੱਢ ਹੀ ਦਿੱਤਾ ਸੀ, ਅਸੀਂ ਬਿਆਨ ਬਿਆਨ ਦਿੱਤੇ ਮਿਲੇ ਮੁਲੇ ਵੀ, ਤੇ ਉਹਦੇ ਨਾਲ ਇੱਕਦਮ ਚੰਗਾ ਇਹ ਹੋਇਆ ਕਿ ਉਹਨਾਂ ਨੇ 2-4 ਘੰਟਿਆਂ ਦੇ ਵਿੱਚ ਹੀ ਉਹ ਸਾਰਾ ਸਿਲੇਬਸ ਹੱਟ ਕੇ ਪੰਜਾਬ ਨਾਲ ਜਿਹੜਾ ਸੰਬੰਧਿਤ ਪੁਰਾਣਾ ਸੀ ਉਹ ਵੀ ਪਾ ਦਿੱਤਾ ਤੇ ਨਾਲ 13 ਨੰਬਰ ਦੀ ਜਿਹੜੀ ਹੈ ਪੰਜਾਬੀ ਦਾ ਜਿਹੜਾ ਉਹ 100 ਨੰਬਰ ਦੇ ਵਿੱਚ ਕਰ ਦਿੱਤੇ। ਉਹਦਾ ਨਤੀਜਾ ਬੜਾ ਵਧੀਆ ਹੋਇਆ, ਮੈਂ ਮਿਲਿਆ ਬੱਚਿਆਂ ਨੂੰ, ਉਸ ਤੋਂ ਬਾਅਦ ਜਦੋਂ ਪਰਚੇ ਹੋਏ ਤਾਂ ਜਿਹੜੇ ਬੱਚੇ ਪੇਂਡੂ ਪਿਛੋਕੜ ਵਾਲੇ ਨੇ ਜਾਂ ਥੋੜਾ ਮਾਰੇ ਪਿਛੋਕੜ ਵਾਲੇ ਨੇ ਸਰਕਾਰ ਜਿਹੜਾ ਪੰਜਾਬੀ ਮਾਧਿਅਮ ਵਾਲੇ ਆਉਂਦੇ ਨੇ ਤੇ ਉਹ ਬੜੇ ਖੁਸ਼ ਸਨ, ਉਹਨਾਂ ਨੂੰ ਲੱਗਾ ਵੀ ਹਾਂ ਹੁਣ ਅਸੀਂ ਜਿਹੜਾ ਆ ਸਾਡੇ ਕੋਲ ਸਾਧਨ ਘੱਟ ਨੇ, ਸਾਡੇ ਕੋਲ ਸਕੂਲਾਂ ਚ ਮਤਲਬ ਉਸ ਤਰ੍ਹਾਂ ਦੇ ਸੁਵਿਧਾ ਸਹੂਲਤਾਂ ਨਹੀਂ ਹਨ, ਪਰ ਇਸ ਪਰਚੇ ਦੇ ਵਿੱਚ ਸਾਨੂੰ ਮੌਕਾ ਮਿਲਿਆ ਕਿ ਅਸੀਂ ਦੂਜਿਆਂ ਨਾਲ ਥੋੜਾ ਬਿਹਤਰ ਮੁਕਾਬਲਾ ਕਰ ਸਕਦੇ ਹਾਂ। ਕਿਉਂਕਿ ਮਤਲਬ ਉਹਦੇ ਨਾਲ ਦੇਖੋ ਪੰਜਾਬੀ ਦੀ ਆਪਾਂ ਗੱਲ ਕਰ ਰਹੇ ਹਾਂ ਕਿਵੇਂ ਵਿਕਾਸ ਹੋਵੇ ਕਿਵੇਂ, ਉਹਦਾ ਇੱਕੋ ਹੀ ਤਰੀਕਾ ਹੈ ਕਿ ਲੋਕਾਂ ਨੂੰ ਲੱਗਿਆ ਵੀ ਪੰਜਾਬੀ ਬਗੈਰ ਸਾਨੂੰ ਮਤਲਬ ਨੌਕਰੀ ਨਹੀਂ ਮਿਲੀ, ਕੋਈ ਚੰਗੀ ਪੰਜਾਬੀ ਜਾਣੇ ਬਗੈਰ ਜਾਣਨੀ ਸਾਨੂੰ ਜ਼ਰੂਰੀ ਹੈ, ਤੇ ਆਪੇ ਪੰਜਾਬੀ ਦੀ ਜਿਹੜੀ ਵਿਕਾਰ ਬਣੇਗਾ ਔਰ ਫਿਰ ਪੰਜਾਬੀ ਵਾਸਤੇ ਲੋਕ ਪੰਜਾਬੀ ਪੜ੍ਹਨਗੇ ਵੀ, ਪੰਜਾਬੀ ਵੱਲ ਜਾਣਗੇ ਵੀ, ਸਕੂਲ ਵੀ ਧਿਆਨ ਕਰਨਗੇ, ਇੱਕੋ ਹੀ ਤਰੀਕਾ ਹੈ। ਤੇ ਮੈਂ ਮਤਲਬ ਮੋਟੀ ਜਿਹੀ ਗੱਲ ਮੈਂ ਇਹ ਆਉਣਾ ਵਾਂ ਕਿ ਇਹ ਨਹੀਂ ਕਿ ਜੋ ਡਾਕਟਰ ਜੋਗਾ ਸਿੰਘ ਕਹਿੰਦੇ ਜਾਂ ਡਾਕਟਰ ਕਾਰ ਸਿੰਘ ਕਹਿੰਦੇ ਜਾਂ ਉਹ ਬੰਨੋ, ਇਹ ਤਾਂ ਬੜੀਆਂ ਚੀਜ਼ਾਂ ਨੇ ਜਿਹਨਾਂ ਦੇ ਉੱਤੇ ਇੰਨੀ ਦੁਨੀਆਂ ਭਰ ਚ ਪੜਤਾਲ ਹੋ ਗਈ ਹੈ ਔਰ ਸਿੱਟੇ ਕੱਢੇ ਜਾ ਚੁੱਕੇ ਨੇ ਔਰ ਸਾਰੀ ਜਿਹੜੀ ਕਾਮਯਾਬ ਦੁਨੀਆਂ ਜਿਹੜਾ ਵਿਹਾਰ ਕਰਦੀ ਪਈ ਹੈ,
ਤੋ ਬੜੀ ਸਰਲ ਜੀ ਗੱਲ ਹੈ ਭਾਈ, ਉਹਨੂੰ ਆਪਾਂ ਸਿਆਣਿਆਂ ਨੂੰ ਜਿਹੜਾ ਉਹਨਾਂ ਦਾ ਜਿਹੜੇ ਸਿੱਟੇ ਨਿਕਲੇ ਨੇ ਖੋਜ ਦੇ ਜਿਹੜੇ ਬਾਹਰ ਆਉਂਦੇ ਨੇ ਜਾਂ ਜਿਹੜੀ ਕਾਮਯਾਬ ਦੁਨੀਆਂ ਕਰਦੀ ਹੈ ਭਾਈ, ਉਹਨੂੰ ਆਪਾਂ ਝਾਤੀ ਮਾਰੀਏ ਤੇ ਉਹਦੇ ਮੁਤਾਬਿਕ ਆਪਣੀਆਂ ਨੀਤੀਆਂ ਕਰੀਏ ਤੇ ਆਪਾਂ ਅੱਗੇ ਜਿਹੜਾ ਅੱਗੇ ਚੱਲਾਂਗੇ। ਚਲੋ ਬਹੁਤ ਬਹੁਤ ਮਿਹਰਬਾਨੀ ਡਾਕਟਰ ਸਾਹਿਬ, ਥੈਂਕ ਯੂ ਜੀ, ਬਹੁਤ ਬਹੁਤ ਧੰਨਵਾਦ ਜੀ, ਬਹੁਤ ਸਾਰਾ ਸਤਿ ਸ਼੍ਰੀ ਅਕਾਲ। ਤੁਸੀਂ ਆਪ ਸੁਣਿਆ ਡਾਕਟਰ ਜੋਗਾ ਸਿੰਘ ਹੋਣਾ ਨੇ ਜਿਹੜੀਆਂ ਦਲੀਲਾਂ ਦਿੱਤੀਆਂ ਨੇ, ਅਸਲ ਦੇ ਵਿੱਚ ਜਿਹੜੀ ਪੂਰੀ ਜਾਣਕਾਰੀ ਇੱਕ ਵਾਰ ਫਿਰ ਸਾਂਝੀ ਕਰ ਦਿੰਦੇ ਹਾਂ ਕਿ ਜਿਹੜਾ ਵਫਦ ਮਿਲਿਆ ਵਾ ਉਸ ਵਫਦ ਦੇ ਵਿੱਚ ਡਾਕਟਰ ਜੋਗਾ ਸਿੰਘ, ਪ੍ਰੋਫੈਸਰ ਬਲਬੀਰ ਸਿੰਘ, ਮਾਸਟਰ ਬਲਜਿੰਦਰ ਸਿੰਘ ਅਤੇ ਗੁਰਪਾਲ ਸਿੰਘ ਸਮਾਓ, ਇਹਨਾਂ ਨੇ ਬਾਅਦ 'ਚ ਗੱਲਬਾਤ ਵੀ ਕੀਤੀ ਆ। ਉਹਨਾਂ ਨੇ ਕਿਹਾ ਕਿ ਇੱਕ ਪ੍ਰੈਸ ਬਿਆਨ ਵੀ ਜਾਰੀ ਕੀਤਾ ਕਿ ਨੌਕਰੀਆਂ ਲਈ ਲਈਆਂ ਜਾਂਦੀਆਂ ਪ੍ਰੀਖਿਆਵਾਂ ਵਿੱਚ ਪੰਜਾਬੀ ਭਾਸ਼ਾ ਦਾ ਹਿੱਸਾ ਹੋਰਨਾਂ ਸੂਬਿਆਂ ਦੇ ਮੁਕਾਬਲੇ ਬਹੁਤ ਘੱਟ ਹੈ। ਉਹਨਾਂ ਦੱਸਿਆ ਕਿ ਜਿਵੇਂ ਮਹਾਰਾਸ਼ਟਰ ਵਿੱਚ ਸਬ ਇੰਸਪੈਕਟਰ ਦੀ ਭਰਤੀ ਹੋਈ ਸੀ ਅਤੇ ਉੱਥੇ ਪਰਖ ਲਈ ਮਰਾਠੀ ਦਾ ਹਿੱਸਾ 30% ਸੀ, ਉੱਤਰ ਪ੍ਰਦੇਸ਼ ਵਿੱਚ ਹਿੰਦੀ ਦਾ ਹਿੱਸਾ 25% ਸੀ, ਰਾਜਸਥਾਨ ਦੇ ਵਿੱਚ ਹਿੱਸਾ 50% ਸੀ, ਪਰ ਜਦ ਪੰਜਾਬ ਵਿੱਚ ਪੰਜਾਬੀ ਦਾ ਹਿੱਸਾ ਰੱਖਿਆ ਗਿਆ ਮਹਿਜ 10%। ਅਧੀਨ ਸੇਵਾ ਬੋਰਡ ਦੀ ਭਰਤੀ ਵਿੱਚ ਵੀ ਪੰਜਾਬੀ ਦਾ ਹਿੱਸਾ ਮਹਿਜ 13% ਸੀ ਅਤੇ ਪੰਜਾਬ ਸਟੇਟ ਪਾਵਰ ਕਾਰਪੋਰੇਸ਼ਨ ਲਿਮਿਟਡ ਮਤਲਬ ਬਿਜਲੀ ਬੋਰਡ ਵਿੱਚ ਪੰਜਾਬੀ ਦੀ ਕੋਈ ਵੀ ਥਾਂ ਨਹੀਂ ਦਿੱਤੀ ਗਈ ਸੀ। ਮਕੈਨੀਕਲ ਅਸਾਮੀਆਂ, ਕੌਂਸਟੇਬਲ ਦੀ ਭਰਤੀ ਅਤੇ ਪੰਜਾਬ ਜਨਤਕ ਸੇਵਾਵਾਂ ਆਯੋਗ ਦੀਆਂ ਉੱਚ ਦਰਜੇ ਦੀਆਂ ਭਰਤੀ ਦੀਆਂ ਪਰਖਾਂ ਦਾ ਵੀ ਇਹੋ ਹੀ ਹਾਲ ਹੈ। ਉਹਨਾਂ ਇਹ ਵੀ ਦੱਸਿਆ ਕਿ ਪਰਚਿਆਂ ਵਿੱਚ ਪਾਏ ਜਾਂਦੇ ਸਵਾਲਾਂ ਦਾ ਪੱਧਰ ਇੰਨਾ ਹੌਲਾ ਹੁੰਦਾ ਕਿ ਕੋਈ ਵੀ ਜਿਹੜਾ ਗੈਰ ਪੰਜਾਬੀ ਆ ਉਹ ਥੋੜ੍ਹੀ ਜਿਹੀ ਪੰਜਾਬੀ ਸਿੱਖ ਕੇ ਪਾਸ ਹੋ ਰਿਹਾ ਪੰਜਾਬ 'ਚ, ਅਤੇ ਇਸ ਨਾਲ ਵਧੇਰੇ ਯੋਗ ਉਮੀਦਵਾਰਾਂ ਨੂੰ ਵੱਡਾ ਘਾਟਾ ਤਾਂ ਪੈਂਦਾ ਹੀ ਆ, ਨਾਲ ਦੀ ਨਾਲ ਘੱਟ ਕੁਸ਼ਲ ਉਮੀਦਵਾਰਾਂ ਦੀ ਚੋਣ ਵੀ ਹੋ ਜਾਂਦੀ ਆ ਅਤੇ ਨੌਕਰੀਆਂ ਦਾ ਵੱਡਾ ਹਿੱਸਾ ਪੰਜਾਬੀ ਜਿਹੜੇ ਗੈਰ ਪੰਜਾਬੀ ਆ ਜਾਂ ਪੰਜਾਬੋਂ ਬਾਹਰਲੇ ਉਮੀਦਵਾਰ ਲੈ ਜਾਂਦੇ। ਉਹਨਾਂ ਕਿਹਾ ਕਿ ਇਸ ਨਾਲ ਪੰਜਾਬੀ ਭਾਸ਼ਾ ਦੀ ਨਿਰਾਦਰੀ ਵੀ ਹੁੰਦੀ ਹੈ ਅਤੇ ਪੰਜਾਬੀ ਦੇ ਜੀਵਨ ਅਤੇ ਵਿਕਾਸ ਲਈ ਲੋੜੀਂਦੀ ਥਾਂ ਬਣਨ ਵਾਲੀਆਂ ਵਿੱਚ ਵੱਡੀਆਂ ਅੜਚਣਾਂ ਵੀ ਪੈਦਾ ਹੁੰਦੀਆਂ ਨੇ। ਪ੍ਰੀਖਿਆਵਾਂ ਲੈਂਦੀਆਂ ਵੀ ਆ ਬਾਹਰਲੀਆਂ ਏਜੰਸੀਆਂ, ਇਹ ਸਭ ਤੋਂ ਵੱਡੀ ਗੱਲ ਹੈ ਕਿ ਜਿਨ੍ਹਾਂ ਨੂੰ ਪ੍ਰੀਖਿਆ ਦਾ ਠੇਕਾ ਦਿੱਤਾ ਜਾਂਦਾ ਉਹ ਪੰਜਾਬ ਨਾਲ ਸੰਬੰਧਿਤ ਨਹੀਂ, ਬਾਹਰਲੀਆਂ ਕੰਪਨੀਆਂ ਠੇਕਾ ਲੈਂਦੀਆਂ। ਜਿਵੇਂ ਪਿੱਛੇ ਜੇ ਪੁਲਿਸ ਦਾ ਜਿਹੜਾ ਭਰਤੀ ਦਾ ਜਿਹੜਾ ਟੈਸਟ ਤਿਆਰ ਕੀਤਾ ਉਹ ਟਾਟਾ TCS ਨੇ ਕੀਤਾ ਹੈਗਾ, ਜਦਕਿ ਉਹਨਾਂ ਨੂੰ ਪੰਜਾਬ ਬਾਰੇ ਊੜਾ ਐੜਾ ਵੀ ਨਹੀਂ ਪਤਾ। ਲੇਕਿਨ ਜਿਹੜੇ ਪੰਜਾਬ ਦੇ ਵਿੱਚ ਗੈਰ ਪੰਜਾਬੀ ਅਫਸਰ ਆ ਕੇ ਬੈਠੇ ਨੇ ਉਹਨਾਂ ਦੀ ਹਮੇਸ਼ਾ ਕੋਸ਼ਿਸ਼ ਰਹੀ ਆ, ਉੱਤੋਂ ਸਰਕਾਰਾਂ ਵੀ ਅਜਿਹੀਆਂ ਨੇ ਜਿਹੜਾ ਕੋਈ ਧਿਆਨ ਨਹੀਂ ਦਿੰਦੀਆਂ, ਚਾਹੇ ਉਹ ਅਕਾਲੀਆਂ ਨੇ ਰਾਜ ਕੀਤਾ ਹੋਵੇ, ਚਾਹੇ ਕਾਂਗਰਸ ਨੇ ਕੀਤਾ ਹੋਵੇ, ਜਾਂ ਫਿਰ ਹੋਣ ਵਾਲਿਆਂ ਨੇ। ਇਸ ਕਰਕੇ ਜਿਹੜੀਆਂ ਏਜੰਸੀਆਂ ਲਈਆਂ ਜਾਂਦੀਆਂ ਉਹਨਾਂ ਨੂੰ ਬਾਹਰਲੀਆਂ ਕੰਪਨੀਆਂ ਨੂੰ ਠੇਕਾ ਦਿੱਤਾ ਜਾਂਦਾ। ਹੋਣਾ ਤਾਂ ਇਹ ਚਾਹੀਦਾ ਕਿ ਪੰਜਾਬ ਦੇ ਵਿੱਚ ਜਿਹੜੇ ਟੈਸਟ ਲਏ ਜਾਣ ਨੌਕਰੀਆਂ ਵਾਸਤੇ ਉਹ ਗੁਰੂ ਨਾਨਕ ਦੇਵ ਯੂਨੀਵਰਸਿਟੀ ਲਵੇ, ਉਹ ਪੰਜਾਬੀ ਯੂਨੀਵਰਸਿਟੀ ਪਟਿਆਲਾ ਲਵੇ, ਉਹ ਬਾਬਾ ਫਰੀਦ ਮੈਡੀਕਲ ਯੂਨੀਵਰਸਿਟੀ ਲਵੇ, ਉਹ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਲਵੇ। ਬਹੁਤ ਸਾਰੀਆਂ ਯੂਨੀਵਰਸਿਟੀਆਂ ਜਿਹੜੀਆਂ ਟੈਸਟ ਲੈ ਸਕਦੇ, ਲੇਕਿਨ ਜਾਣ ਬੁੱਝ ਕੇ ਅਜਿਹੀਆਂ ਕੰਪਨੀਆਂ ਕੋਲ ਟੈਸਟ ਦਾ ਠੇਕਾ ਦਿੱਤਾ ਜਾਂਦਾ ਹੈਗਾ ਜਿਹੜੇ ਅਜਿਹਾ ਪੇਪਰ ਤਿਆਰ ਕਰਦੇ ਨੇ ਜਿਸ ਨਾਲ ਗੈਰ ਪੰਜਾਬੀ ਆ ਕੇ ਭਰਤੀ ਹੋ ਰਹੇ ਨੇ, ਉਹਦੇ 'ਚ ਪੰਜਾਬ ਦੇ ਅਫਸਰਾਂ ਦਾ ਵੀ ਵੱਡੀ ਭੂਮਿਕਾ ਹੈ। ਸਭ ਤੋਂ ਵੱਡੀ ਗੱਲ, ਜਿਹੜੀ ਬਾਹਰਲੀਆਂ ਏਜੰਸੀਆਂ ਨੂੰ ਠੇਕਾ ਦਿੱਤਾ ਜਾਂਦਾ ਉਹਨਾਂ ਅੰਦਰ ਨਾ ਪੰਜਾਬੀ ਪ੍ਰਤੀ ਕੋਈ ਸੰਵੇਦਨਾ ਹੁੰਦੀ ਹੈ ਅਤੇ ਨਾ ਹੀ ਇਸ ਮਹੱਤਵਪੂਰਨ ਜ਼ਿੰਮੇਵਾਰੀ ਲਈ ਕੋਈ ਮੁਹਾਰਤ ਅਤੇ ਨਾ ਹੀ ਉਹਨਾਂ ਦੀ ਪੰਜਾਬ ਪ੍ਰਤੀ ਕੋਈ ਡੂੰਘੀ ਸਮਝ ਹੈ। ਉਹਨਾਂ ਨੇ ਇਹ ਵੀ ਬੋਰਡ ਨੂੰ ਇੱਕ ਮੰਗ ਪੱਤਰ ਵੀ ਦਿੱਤਾ ਜਿਸ ਵਿੱਚ ਮੁੱਖ ਮੰਗਾਂ ਨੇ ਕਿ ਪੰਜਾਬੀ ਜਿਹੜੀ ਯੋਗਤਾ ਪਰਚਾ ਚਾਹੇ ਉਹ ਕਿਸੇ ਵੀ ਅਸਾਮੀ ਵਾਸਤੇ ਹੋਵੇ, ਦਰਜਾ 1 ਵਾਸਤੇ, ਦਰਜਾ 2 ਵਾਸਤੇ, ਦਰਜਾ 3 ਵਾਸਤੇ, ਉਹ ਇਸੇ ਤਰ੍ਹਾਂ ਜਿਹੜੀਆਂ ਅਸਾਮੀਆਂ ਲਈ ਪਰਖਾਂ ਦਾ ਵੀ ਜਿਹੜਾ ਹਿੱਸਾ ਹੋਵੇ, ਹਰ ਅਸਾਮੀ ਲਈ ਜਿਸ ਯੋਗਤਾ ਦੀ ਡਿਗਰੀ ਦੀ ਲੋੜ ਹੋਵੇ ਉਸੇ ਪੱਧਰ ਦੀ ਪੰਜਾਬੀ ਭਾਸ਼ਾ ਦੀ ਸ਼ਰਤ ਹੋਣੀ ਚਾਹੀਦੀ ਹੈ। ਔਰ ਇਸ ਤੋਂ ਇਲਾਵਾ ਦਰਜਾਬੰਦੀ ਮੈਰਿਟ ਵਾਲੇ ਹਿੱਸੇ ਵਿੱਚ ਪੰਜਾਬੀ ਭਾਸ਼ਾ ਨਾਲ ਜੁੜੇ ਸਵਾਲਾਂ ਦਾ ਘੱਟੋ ਘੱਟ 30% ਹੋਣਾ ਚਾਹੀਦਾ। ਸਿਲੇਬਸਾਂ ਦੇ ਪਰਚਿਆਂ ਵਿੱਚ ਪੰਜਾਬੀ ਭਾਸ਼ਾ ਦਾ ਉਚੇਚਾ ਪੱਧਰ ਰੱਖਿਆ ਜਾਣਾ ਚਾਹੀਦਾ ਹੈਗਾ। ਪਰਚੇ ਪੰਜਾਬ ਸਰਕਾਰ ਹੀ ਲਵੇ, ਸਾਰੇ ਪਰਚੇ ਪਹਿਲਾਂ ਪੰਜਾਬੀ ਵਿੱਚ ਤਿਆਰ ਕਰਵਾਏ ਜਾਣ ਅਤੇ ਮੁੜ ਅੰਗਰੇਜ਼ੀ ਵਿੱਚ ਉਸਦਾ ਅਨੁਵਾਦ ਕਰਵਾਇਆ ਜਾਵੇ। ਲੋੜ ਪੈਣ 'ਤੇ ਪੰਜਾਬੀ ਮੂਲ ਨੂੰ ਹੀ ਆਧਾਰ ਮੰਨਿਆ ਜਾਵੇ। ਅੰਕੀਕਰਨ ਵਿੱਚ ਨਾ ਵਾਚੀ ਮਤਲਬ ਨੈਗਟਿਵ ਮਾਰਕਿੰਗ ਵਿਧੀ ਲਾਗੂ ਕੀਤੀ ਜਾਵੇ ਤਾਂ ਜੋ ਕਿਸੇ ਨੂੰ ਵੀ ਤੁੱਕੇਬਾਜ਼ੀ ਦਾ ਲਾਭ ਨਾ ਹੋਵੇ। ਮਿਹਨਤੀ ਉਮੀਦਵਾਰਾਂ ਦੀ ਮਿਹਨਤ ਦਾ ਮੁੱਲ ਪਾਉਣ ਲਈ ਅਤੇ ਸਹੀ ਉਮੀਦਵਾਰਾਂ ਦੀ ਚੋਣ ਲਈ ਇਹ ਬਹੁਤ ਹੀ ਲੋੜੀਂਦਾ ਹੈ। ਉਹਨਾਂ ਇਹ ਵੀ ਦੱਸਿਆ ਕਿ ਅਕਤੂਬਰ ਦੇ ਅੰਤ 'ਤੇ ਪਟਿਆਲਾ ਵਿਖੇ ਪੰਜਾਬੀ ਭਾਸ਼ਾ ਲਈ ਸਰਗਰਮ ਵਿਅਕਤੀਆਂ ਦਾ ਇੱਕ ਇਕੱਠ ਵੀ ਕੀਤਾ ਜਾਊਗਾ। ਇਸ ਵਿੱਚ ਪੰਜਾਬ ਦੀਆਂ ਨੌਕਰੀਆਂ ਲਈ ਪ੍ਰੀਖਿਆਵਾਂ ਵਿੱਚ ਪੰਜਾਬੀ ਦੀ ਦਸ਼ਾ ਅਤੇ ਪੰਜਾਬੀ ਨੂੰ ਬਣਦੀ ਥਾਂ ਦਿਵਾਉਣ ਲਈ ਉਪਰਾਲਿਆਂ ਬਾਰੇ ਵਿਚਾਰਾਂ ਕੀਤੀਆਂ ਜਾਣਗੀਆਂ। ਇਹ ਟੀਚਾ ਹਾਸਲ ਕਰਨ ਲਈ ਕਾਰਜ ਰੇਖਾ ਉਲੀਕੀ ਜਾਵੇਗੀ। ਉਹਨਾਂ ਸਮੂਹ ਪੰਜਾਬੀ ਜਗਤ ਨੂੰ ਪੰਜਾਬੀ ਨੂੰ ਦਰਪੇਸ਼ ਗੰਭੀਰ ਚੁਣੌਤੀਆਂ ਬਾਰੇ ਸੁਚੇਤ ਹੋ ਕੇ ਹਰ ਹੀਲੇ ਕਰਨ ਲਈ ਬੇਨਤੀ ਵੀ ਕੀਤੀ ਇਸ ਵਫਦ ਨੇ।
ਉਹਨਾਂ ਇਹ ਵੀ ਦੱਸਿਆ ਕਿ ਮੰਗ ਪੱਤਰ ਦੀਆਂ ਪਰਤਾਂ ਮੁੱਖ ਮੰਤਰੀ ਭਗਵੰਤ ਮਾਨ ਅਤੇ ਪੰਜਾਬ ਸਰਕਾਰ ਦੇ ਸੰਬੰਧਿਤ ਮੰਤਰਾਲਿਆਂ ਨੂੰ ਵੀ ਭੇਜੀਆਂ ਜਾਣਗੀਆਂ ਅਤੇ ਅੰਤ ਉਹਨਾਂ ਕਿਹਾ ਕਿ ਪੰਜਾਬੀ ਯੋਗਤਾ ਮੁਖੀ ਕੁਆਲੀਫਾਈਂਗ ਪਰਚੇ ਨੂੰ ਅਧੀਨ ਸੇਵਾਵਾਂ ਬੋਰਡ ਅਤੇ ਪਬਲਿਕ ਸਰਵਿਸ ਕਮਿਸ਼ਨ ਵੱਲੋਂ ਲਈਆਂ ਜਾਂਦੀਆਂ ਪ੍ਰੀਖਿਆਵਾਂ ਦਾ ਹਿੱਸਾ ਬੁਲਾਉਣ ਲਈ ਪੰਜਾਬ ਸਰਕਾਰ ਦੀ ਸ਼ਲਾਘਾ ਵੀ ਕੀਤੀ ਆ ਪਰ ਨਾਲ ਇਹ ਵੀ ਕਿਹਾ ਕਿ ਪੰਜਾਬੀ ਭਾਸ਼ਾ ਨੂੰ ਚੁਣੌਤੀਆਂ ਅਤੇ ਲੋੜਾਂ ਨੂੰ ਵੇਖਦਿਆਂ ਇਹ ਕਦਮ ਬਹੁਤ ਛੋਟਾ ਹੈ। ਪਰ ਹੁਣ ਦੇਖਦੇ ਹਾਂ ਕਿ ਜਿਹੜੀ ਆ ਜਿਹੜੇ ਜਿਵੇਂ ਮਰਾਠਾ ਸਰਕਾਰ, ਮਹਾਰਾਸ਼ਟਰ ਸਰਕਾਰ, ਯੂਪੀ ਸਰਕਾਰ, ਹਰਿਆਣਾ ਸਰਕਾਰ, ਰਾਜਸਥਾਨ ਜਿਹੜੇ ਪਰਖ ਲਈ ਹਿੱਸਾ ਪਾਉਂਦੇ ਨੇ, ਮਤਲਬ ਮਰਾਠਾ ਸਰਕਾਰ, ਮਹਾਰਾਸ਼ਟਰ ਸਰਕਾਰ ਜੇ ਕੋਈ ਟੈਸਟ ਐਲੀਜੀਬਿਲਟੀ ਆ ਉਹਨਾਂ ਦਾ ਜ਼ਿਆਦਾ ਜਿਹੜੀ ਨੌਲੇਜ ਆ ਉਹ ਮਹਾਰਾਸ਼ਟਰ ਆਧਾਰ 'ਤੇ, ਯੂਪੀ ਦੇ ਪੇਪਰਾਂ ਦੇ ਵਿੱਚ ਯੂਪੀ ਦੇ ਆਧਾਰ 'ਤੇ, ਰਾਜਸਥਾਨ ਦੇ ਪੇਪਰਾਂ ਦੇ ਵਿੱਚ ਰਾਜਸਥਾਨ ਦੇ ਆਧਾਰ 'ਤੇ, ਅਤੇ ਜਦੋਂ ਪੰਜਾਬ ਦੇ ਵਿੱਚ ਪੰਜਾਬ ਆਧਾਰ 'ਤੇ ਬਜਾਏ ਉਹ ਨੈਸ਼ਨਲ ਲੈਵਲ 'ਤੇ ਸਿਲੇਬਸ ਪੇਪਰ ਤਿਆਰ ਕਰ ਦਿੰਦੇ ਨੇ, ਤਾਂ ਜੋ ਇਹ ਇੱਕ ਗੁੱਝੀ ਸਾਜਿਸ਼ ਆ, ਗੁੱਝੀ ਸ਼ਰਾਰਤ ਆ। ਇਸ ਸਾਜਿਸ਼ ਦਾ ਪਰਦਾ ਸਾਰੇ ਪੰਜਾਬੀਆਂ ਨੂੰ ਪਰਦਾ ਫਾਸ਼ ਕਰਨਾ ਚਾਹੀਦਾ, ਖੁਲਾਸਾ ਕਰਨਾ ਚਾਹੀਦਾ ਕਿ ਕਿਵੇਂ ਗੈਰ ਪੰਜਾਬੀਆਂ ਨੂੰ ਸਰਕਾਰੀ ਨੌਕਰੀਆਂ ਵੱਲ ਐਡਜਸਟ ਕਰਨ ਵਾਸਤੇ ਇਹ ਡੂੰਘੀ ਚਾਲ ਸੀ, ਡੂੰਘੀ ਸਾਜਿਸ਼ ਸੀ, ਇਹਦਾ ਪਰਦਾ ਫਾਸ਼ ਕਰਨਾ ਬੜਾ ਜ਼ਰੂਰੀ ਸੀ। ਤਾਂ ਉਮੀਦ ਕਰਦੇ ਕਿ ਪੰਜਾਬ ਸਰਕਾਰ ਜਿਵੇਂ ਬਾਕੀ ਸੂਬਾ ਸਰਕਾਰਾਂ ਆਪਣੇ ਆਪਣੇ ਸੂਬੇ ਦੇ ਪ੍ਰੀਖਿਆਵਾਂ ਵਿੱਚ ਪਹਿਲ ਦਿੰਦੇ ਨੇ ਸੂਬੇ ਨੂੰ, ਉਵੇਂ ਹੀ ਪੰਜਾਬ ਸਰਕਾਰ ਨੂੰ ਵੀ ਕਰਨਾ ਚਾਹੀਦਾ ਹੈਗਾ। ਫਿਲਹਾਲ ਇਸ ਜਾਣਕਾਰੀ ਦਾ ਤੁਹਾਡੇ ਤੋਂ ਲੈਂਦੇ ਆ ਗਿਆ, ਦੇਖਦੇ ਰਹੋ ABC ਪੰਜਾਬ। ਧੰਨਵਾਦ।